बापू जी जरनैल सिंह जी आ मलोट तो है ना, उत्थे घोड़े रेड़े वाले की जिहड़ी यूनियन सी अड्डा सी उत्थे बापू जी पए सी। एक साल हो गया सी उत्थे पिया नूं बेंच दे उत्ते, हुण चल फिर नहीं सकदे, टॉयलेट बाथरूम भी करना मुश्किल सी, विच्चे ही हो जांदा सी कई वारी। सानूं उत्थों कश्मीरां ने वीडियो बना के भेजी, असीं लै के आए। बापू जी का पिंड हैगा जंड वाला, नेड़े ही आ उत्थों। बापू जी का घर परिवार भी सीगा, भरा वा, पर जदों बापू जी सारी उम्र गुरु घरां च सेवा करते रहे, निहंग सिंह सीगे। जदों घर वापसी हुई अज तो साल कु पहलां घरे गए, तां परिवार सी जिहड़ा उन्होंने आपदा गुरु बदल लिया सी, उन्होंने आपदा रब बदल लिया। तो जदों बापू घरे गया तो इहनूं वी उह कहिंदे वी बापू वी जिहड़ा साडे कोल रहिणा तां तैनूं गुरु बदलना पऊ। पर बापू कहिंदा मैं गुरु नहीं बदल सकदा। बापू ने घर ही छड्डता, आपदा घर सी जिहड़ी जां जगह सी माड़ी मोटी, उह बापू दस दिया वी गुरु घर दे लेखे लाती। ते उस तों बाद आ के उत्थे अड्डे च पै गए, ते अड्डे च पए बापू जी पिछले करीब एक साल तों उसे तरह जीवन बतीत करते थे जिदा दे हालात तुसीं देखोगे। पिछे जाके अज तो 2.5 महीना पहला दी पुरानी वीडियो बापू जरनैल सिंह जी मलोट तो लैके आए थे। तो अभी बापू जी तकड़े ने, तंदुरुस्त ने। हुण बापू जी दीआं गल्लां कई सानूं भी नहीं समझ आउंदियां जो कहिंदे, क्योंकि आपदे पुराने तजर्बे च शेयर करते रहिंदे गल्लां। इन्हां दा जिहड़ा श्री साहिब पाया सी उत्थे उदों खंडित हो गया सी, लाहता सीगा, क्योंकि बापू जी नूं शुद्ध बुद्ध नहीं सी पूरी। ते हुण बापू जी कहिंदे मैं श्री साहिब दुबारा तो पाउणा, ते महाराज मेहर करन सच्चे पातशाह ਵੀ ਦੁਬਾਰਾ ਤੋਂ ਬਾਪੂ ਜੀ ਫਿਰ ਗੁਰੂ ਦੇ ਸਿੱਖ ਬਣ ਸਕਣ। ਹੁਣ ਬਾਪੂ ਜੀ ਦੀ ਸਿਹਤ ਵੀ ਠੀਕ ਆ, ਪਹਿਲਾਂ ਵਾਸ਼ਰੂਮ ਵਿੱਚ ਨਿਕਲ ਜਾਂਦਾ ਸੀ, ਹੁਣ ਥੋੜ੍ਹਾ ਥੋੜ੍ਹਾ ਫਰਕ ਆ, ਹੁਣ ਆਪ ਹੌਲੀ ਹੌਲੀ ਜਾਣ ਜੋਗੇ ਹੋ ਚੱਲੇ, ਹਜੇ ਵੀ ਆ ਵਾਕਰ ਨਾਲ ਤੁਰਦੇ ਨੇ। ਅਤੇ ਜਦੋਂ ਹੀ ਥੋੜ੍ਹਾ ਜਿਹਾ ਹੋਰ ਬਲ ਹੋਜੂ ਸਰੀਰ, ਅਤੇ ਗੁਰੂ ਵਾਲੇ ਵੀ ਸੱਚੇ ਪਾਤਸ਼ਾਹ ਦੁਬਾਰਾ ਬਣਾਉਣਗੇ। ਅਤੇ ਇਸ ਤਰ੍ਹਾਂ ਗੱਲ ਕਰਦੇ ਸੀ, ਹਾਂ ਵੀ ਬੱਚਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ ਅੱਜ ਸਪੈਸ਼ਲ ਲੈ ਕੇ ਆਏ ਹੋ ਸਟਾਰ ਮੈਡਮ ਤੋਂ, ਹੈ ਅੱਬਾ ਯਾਰ ਦਿਨਾ ਅੱਖਰ ਲਿਖਣਾ ਸ਼ਾਬਦ ਰਾਈਟਿੰਗ ਹੋਰ ਸੋਹਣੀ ਕਰਿਆ ਕਰ ਪੁੱਤ। ਹੁਣ ਜਿਵੇਂ ਆਹ ਕੀ ਲਿਖਿਆ ਵਾ, ਹੀਰਾ ਹੀਰਾ ਹਾਹੇ ਦੇ ਨਾਲ ਹੀ ਬਿਹਾਰੀ ਸਿਹਾਰੀ ਜੋੜਤੀ ਤੋਂ, ਅਰੇ ਇੱਧਰ ਪੈਣੇ ਹੀ ਆ ਹੈਰਾ ਬਣਾ ਦਾ ਤੂੰ, ਹੈ ਨਾ। ਜਿਹੜੀ ਬਿਹਾਰੀ ਹੁੰਦੀ ਆ ਨਾ ਉਹ ਹੀ ਦੀ ਆਵਾਜ਼ ਕਰਦੀ, ਜਿਹੜੀ ਸਿਹਾਰੀ ਹੁੰਦੀ ਆ ਉਹ ਹੈ ਦੀ ਆਵਾਜ਼ ਕਰਦੀ, ਹੀਰਾ ਹੈਰਾ, ਸਮਝ ਗਿਆ। ਇੱਕ ਸੋਹਣਾ ਸੋਹਣਾ ਲਿਖਿਆ ਕਰ ਪੁੱਤ, ਅੱਛਾ ਹੋਰ ਸੋਹਣਾ ਲਿਖਿਆ ਕਰ। ਹੁਣ ਦੇਖੇ ਕਿੰਨੇ ਨੰਬਰ ਆਏ ਤੈਨੂੰ, 503 ਜੇ ਆ ਸਹੀ ਹੁੰਦਾ, 5 ਤੋਂ 5 ਆਉਣੇ ਆਪਾਂ ਗਿਆ ਹਾੜ ਲਿਖਤਾ ਤੋਂ, ਬੱਬੇ ਤੋਂ ਆ ਬੱਬਾ, ਠੀਕ ਹੈ ਨਾ। ਮੈਡਮ ਨੇ ਜਿਹੜੀ ਗਲਤੀ ਕਰੀ ਗਾਂਹ ਤੋਂ ਨਹੀਂ ਕਰਨੀ, ਠੀਕ ਆ। ਅਸੀਂ ਬਹੁਤ ਥੱਕ ਗਏ ਸੀ, ਇਹਦੇ ਤੋਂ ਧੱਦਾ ਪਾਇਆ ਥੱਕ ਗਏ ਸੀ। ਅੱਜ ਗੁਰਦੀਪ ਬਹੁਤ ਖੁਸ਼ ਹੈ, ਪੰਜਾਬੀ ਸਾਡੀ ਮਾਂ ਬੋਲੀ ਹੈ, ਮਾਂ ਦੇ ਉੱਤੇ ਵੀ ਇੱਥੇ ਬਿੰਦੀ ਪੈਣੀ ਹੈ। ਇਹਨਾਂ ਅਲੱਗ ਅਲੱਗ ਆ, ਮਾਂ ਅਲੱਗ ਆ, ਬੋਲੀ ਅਲੱਗ ਆ। ਜਿਵੇਂ ਆਹ ਕਰ ਪੂਰੇ ਸੋਹਣੇ ਸੋਹਣੇ ਪਾਇਆ ਕਰ ਸਿਆਪਤ। ਹੁਣ ਮੈਂ ਤੇ ਅਜੇ ਕੁਛ ਨਹੀਂ ਹੈਗਾ, ਸਮਾਈਲੀ ਨਹੀਂ ਦਿੱਤੀ ਮੈਂ ਦਿੱਤੀ ਆ ਸੈਡ ਸੈਡ ਫੇਸ, ਠੀਕ ਆ। ਅੱਜ ਵਾਲਾ ਕਿਹੜਾ ਕੰਮ ਆ, ਅੱਜ ਨੂੰ ਸਾਡਾ ਹੁਣ ਬਹੁਤ ਵਧੀਆ ਪੜ੍ਹਾਈ ਲਿਖਾਈ ਕਰਨ ਲੱਗ ਚੱਲਿਆ ਜੀ। ਦੇਖੋ ਗੁਣਾ ਕਰੋ ਜੋੜ, ਇਹਦੇ ਵਿੱਚ ਅਰਜਨ ਨੂੰ 4 ਚੋਂ 3 ਨੰਬਰ ਆਏ ਆ, ਇੱਧਰ 4 ਚੋਂ 4 ਆਏ ਨੇ ਨੰਬਰ ਅਰਜਨ ਨੂੰ, ਅੱਗੇ 6 ਚੋਂ 6 ਆਏ ਆ ਜੀ, ਫਿਰ 6 ਚੋਂ 6 ਆਏ ਆ। ਇਹ ਬੱਚੇ ਦੀ ਲਗਨ ਆ ਜਿਹੜੀ ਪੜ੍ਹਾਈ 'ਚ ਬਹੁਤ ਜ਼ਿਆਦਾ। ਹਾਲਾਂਕਿ ਇਹ ਪਿਛਲੇ ਸਾਲ ਹੀ ਸਕੂਲ ਲੱਗਿਆ, 2021 ਦੇ ਵਿੱਚ ਲਾਸਟ ਦੇ ਵਿੱਚ ਸਾਨੂੰ ਸਿਆਲਾਂ 'ਚ ਦਸੰਬਰ ਦੇ ਮਹੀਨੇ ਮਿਲਿਆ ਸੀ ਬੱਚਾ। ਇਹ ਸੀਵਰੇਜ ਦੀ ਪਾਈਪ 'ਚ ਸੌਂਦੇ ਸੀ ਦੋਨੇ ਭੈਣ ਭਰਾ, ਮਾਂ ਬਾਪ ਦੀ ਮੌਤ ਬਾਅਦ ਹੋ ਗਈ ਜੀ, ਕਬਾੜ ਚੁੱਕਦੇ ਸੀ। ਅਤੇ ਅੱਜ ਇਹ ਬੱਚੇ ਨੂੰ 22 ਦੇ ਵਿੱਚ ਅਸੀਂ ਇੱਥੇ ਆ ਕੇ, ਕਿਹੜੀ ਕਲਾਸ 'ਚ ਲੱਗੇ ਸੀ ਤੂੰ, ਦੂਜੀ 'ਚ ਲੱਗੇ, ਹੁਣ ਚੌਥੀ 'ਚ ਹੋ ਗਿਆ ਹੈ। 2 ਸਾਲਾਂ 'ਚ
इन्हें तीन क्लासा कंप्लीट कर लिया, दो क्लासा पूरी कर लिया सच है ना, दूजी तीजी हम चौथी हो गया सॉरी। पर एक्टिंग कितने नंबर पे आया स्कूल तो पहले नंबर पे आया जी। देखो फर्स्ट क्लास पास होया बच्चा, इस तो पहला कभी स्कूल ही नहीं सी गया है, तो छे दे विचो छे छे दे विचो छे नंबर लेके आ रहे हैं बच्चा। आज कितनी तारीख होगी? 29 है। मैं ठीक फोन लग गया यार। शाबाश ठीक है। ये साडा है कुणाल, इन्हें भी भग्याण का भग्याण बनाया, कापी उन्हें देखिया सी, नकल करी सी, पक्की गल है कापी की है ना, देखिया सी ना उन्हें पहले लिखा थी कि तू पहले लिखी, उस तो बाद तू लिखा ना, देख इतों नकल मारी का पता लग गया, नकल फड़ी गई तेरी। उन्हें भी इको क्लास च ने कुणाल, से उन्हें भी भग्याण लिखा, इन्हें भी भग्याण लिखता पिछे देख के, मैडम ने गल इन्हें भी हीरा जरा इन्हें भी उम्मीद लिखा थी, उन्हें भी हीरा उम्मीद लिखा। कॉपी किने की थी भाई? अच्छा इन्हें फिर तेने देख के लिखी, इन्हें देख के लिखा, इन्हें देख के लिखा। इस करके मैं तेन साइड फेस दे रहा ठीक है। इधर समाइल दे रहा ठीक है। गुड जॉब, बहुत वधिया पुत्त। होर मैं अद्धा भी देख रहे ने। हाँ बहुत सोहने नंबर आए हैं, 8 चो 8 मेरे पुत्त नू। समाइल लिया भी पुत्रा, लिया भी संदीप सिंह। पहले कापी ऐ नहीं मोड़ने की, कापी हमेशा सीधी करके रखी है पुत। अच्छा 2 चो 2 वेरी गुड। दो उन्नीस चो 12 ठीक है गुड। अज वॉच मिलनी है तुहानू घड़िया, ओ बा गोल्ड ना यार तो कमाल कर रहा तेने, राइटिंग सही नहीं, एक तो तेरी वधिया थोड़ी होर सोहनी, एक आ सवाल का ते आ सवाल का आंसर गलत सीगा ठीक है, अगे तो ख्याल रखना ठीक है पक्का। छोटी जी समाइल, बड़ी बड़ी नहीं दे रहा मैं ठीक है। चल हाँ पेन की दा, वाहेगुरु जी का खालसा वाहेगुरु जी। ते बस इसी तरह साडा परिवार चलता जी, जिवें हुण बच्चे आए देखो स्कूलों, सवेरे जाण लगे भी मिल के जाते, शाम नूं भी स्कूलों आके मिल आ जाते। राजकुमार किदा ठीक है वीरे? घर जाना? कित्थे जाना दस? घर जाना। कित्थे घर तेरा? नहीं पता। तेरा नाम की है दस दे, चल नाम दस दे। नाम क्या है तुम्हारा? तेरा नाम की है? नाम की है वीरे? नाम की है तेरा? तेरे मम्मी पापा है? ਹੈਗੇ ਮੰਮੀ ਪਾਪਾ? ਕੱਪੜੇ ਦੂਜੇ ਪਵਾ ਦਿੰਦੇ ਡੇਲੀ, ਕਦੇ ਉਹ ਵਾਲ ਬੋਲ ਦਿੰਦੇ, ਕਦੇ ਉਹ ਵਾਲ ਬੋਲ ਦਿੰਦੇ। ਮੇਰਾ ਤੂੰ ਪਾਉਣੇ ਨਹੀਂ ਚਾਹੁੰਦਾ, ਇੱਕੋ ਹੀ ਰੱਖਣਾ? ਇੱਕੋ ਹੀ ਰੱਖਣਾ। ਨਹੀਂ ਬੇਟਾ ਗੰਦੇ ਹੋ ਜਾਂਦੇ ਕੱਪੜੇ, ਰੋਜ਼ ਸੋਹਣੇ ਕੱਪੜੇ ਪਾਈਦੇ ਆ। ਤੂੰ ਆਪ ਨਹਾ ਕੇ ਪਾਇਆ ਕਰ, ਤੂੰ ਪੜ੍ਹਿਆ ਲਿਖਿਆ ਵਾ? ਤੂੰ ਕਿੰਨਾ ਪੜ੍ਹਿਆ? ਪੜ੍ਹਿਆ ਪੜ੍ਹਿਆ ਹੈ 12। ਉਹ ਬੰਦਾ ਮੇਰੇ ਪਿੱਛੇ ਡੇਲੀ ਪਿਆ ਰਹਿੰਦਾ ਉਹ ਬੰਦਾ, ਉਹਨੂੰ ਮੈਂ ਕਰੂੰ ਉਹ ਬਾਬਾ? ਹਾਂ ਕੋਈ ਨਾ, ਬਾਬੇ ਨਾਲ ਮੈਂ ਗੱਲ ਕਰ। ਮੇਰੇ ਕੋਲ ਪਿਆ ਰਹਿੰਦਾ, ਉਹਨੂੰ ਆਪਾਂ ਕਹਿ ਦਿੰਦੇ ਬਾਬੇ ਦੇ, ਬਾਬਾ ਇਹਦੇ ਕੋਲ ਨਹੀਂ ਪੈਣਾ, ਉਹਨੂੰ ਪਰੇ ਕਰ ਦਿੰਦੇ ਠੀਕ ਆ। ਕੋਈ ਨਾ, ਤੂੰ ਮੇਰਾ ਭਰਾ ਵਾ ਛੋਟਾ, ਤੂੰ ਮੇਰਾ ਭਾਈ ਹੈ ਨਾ, ਛੋਟਾ ਭਾਈ ਹੈ ਨਾ, ਮੈਂ ਤੇਰਾ ਬੜਾ ਭਾਈ ਹੂੰ। ਮੇਰਾ ਨਾਮ ਕਿਆ ਹੈ ਪਤਾ? ਮੇਰਾ ਨਾਮ ਗੁਰਪ੍ਰੀਤ ਹੈ। ਕੀ ਨਾਮ? ਗੁਰਪ੍ਰੀਤ। ਤੇਰਾ ਕੀ ਨਾਮ? ਰਾਜੂ। ਠੀਕ ਹੈ ਰਾਜੂ, ਕਿੰਨਾ ਪੜ੍ਹਿਆ ਤੂੰ? ਪੜ੍ਹਿਆ ਨਹੀਂ। ਪੜ੍ਹਿਆ ਮੈਨੂੰ ਪਤਾ, ਪੜ੍ਹਿਆ ਰਾਜੂ, ਪੜ੍ਹਿਆ ਹੋਇਆ ਰਾਜੂ ਸਾਡਾ। ਇਹ ਬੱਚਾ ਜੀ ਸਾਨੂੰ ਲੁਧਿਆਣੇ ਨਾ ਹੋਟਲ ਕੀਜ ਵਾਲਾ ਰੋਡ ਆ ਜਿਹੜਾ ਡੁਗਰੀ ਦੇ ਕੋਲੇ ਇੱਕ ਕੂੜੇ ਦਾ ਡੰਪ ਆ, ਬਹੁਤ ਡੰਪ ਤੇ ਬੈਠਾ ਰਹਿੰਦਾ ਸਾਰਾ ਦਿਨ ਨੰਗਾ ਬਿਨਾਂ ਕੱਪੜਿਆਂ ਤੋਂ। ਦਿਮਾਗੀ ਸੰਤੁਲਨ ਇੰਨਾ ਅਪਸੈਟ ਸੀ, ਕੁਛ ਵੀ ਨਹੀਂ ਸੀ ਪਤਾ ਇਹਨੂੰ। ਆ ਤਾਂ ਹੁਣ ਬੋਲਣ ਲੱਗੇ, ਅੱਜ ਮੈਨੂੰ ਇਹਨੇ ਪਹਿਲੀ ਵਾਰੀ ਬੁਲਾਇਆ, ਨਹੀਂ ਤਾਂ ਮੈਂ ਇਹਨੂੰ ਰੋਜ਼ ਬੁਲਾਉਣਾ, ਮੈਨੂੰ ਇਹ ਬੋਲਦਾ ਹੀ ਨਹੀਂ ਸੀ। ਹੁਣ ਬੋਲਦਾ ਤੁਹਾਡੇ ਨਾਲ? ਅੱਜ ਮੇਰੇ ਕੋਲ ਪਹਿਲੀ ਵਾਰੀ ਆਇਆ ਆਪ ਇਹ। ਰਾਜੂ ਐਸੇ ਬੁਲਾਇਆ ਕਰ ਯਾਰ, ਮੇਰੇ ਕੋਲ ਮਿਲਾ ਕਰੋ, ਮੇਰੇ ਕੋਲ ਕੁਛ ਸ਼ਿਕਾਇਤ ਹੋਤੀ ਹੈ ਬਤਾਇਆ ਕਰੋ, ਹੈ ਨਾ, ਜੋ ਤੇਰੇ ਕੋਲ ਪਰੇਸ਼ਾਨ ਕਰੇਗਾ ਮੇਰੇ ਕੋਲ ਬਤਾ ਦੇਣਾ। ਇਹਨਾਂ ਨੂੰ ਕਹਿ ਦਿੰਦੇ ਹਾਂ ਰੋਜ਼ ਕੱਪੜੇ ਤੇਰੇ ਬਦਲ ਦਿਆ ਕਰਨਗੇ ਠੀਕ ਆ।
ठीक है मेरा छोटा भाई है तू भाई ते जब बैठ जा जाके उत्ते इधर ना जी परिवार सी जिहड़ा बाद च वीडियो शेयर कीती इहनां तां कोई दस्सिया नहीं सी सानू पता नहीं लग्या चार पांच दिनां बाद सानू फोन आया एक उन्होंने दस्सिया वी इहदे मम्मी दी डैथ हो गई सी कि मुंडा प्लस टू पास आ इहदे फादर साहब दी वी हुण साल कु पहलां डैथ हो गई उस तों बाद इहने घर छड्डता बस इदां सड़कां ते रहिंदा सी कूड़े दे डंप ते ਜਿਵੇਂ ਕਿਸੇ ਨੇ ਵਾਸ਼ਰੂਮ ਕੀਤਾ ਪਿਆ ਉਹ ਪੀਂਦਾ ਹੁੰਦਾ ਸੀ ਇੱਦਾਂ ਹੱਥ ਲਾ ਕੇ ਥੱਲੇ ਜੀਭ ਦੇ ਨਾਲ ਚੜ੍ਹਦਾ ਸੀ ਤੇ ਜਿਵੇਂ ਕਿਸੇ ਨੇ ਗੰਦਾ ਪਾਣੀ ਖੜਾ ਟੁੱਟੀ ਹੋਈ ਜੁੱਤੀ ਦੇ ਵਿੱਚ ਪਾਣੀ ਪਿਆ ਉਹ ਪੀ ਲੈਂਦਾ ਸੀ ਡੰਪ ਦੇ ਵਿੱਚੋਂ ਡਾਇਪਰ ਖੋਲ੍ਹ ਕੇ ਜਾਂ ਹੋਰ ਚੀਜ਼ਾਂ ਖੋਲ੍ਹ ਕੇ ਜਾਣੀ ਕਿ ਬਹੁਤ ਬੁਰੀ ਹਾਲਤ ਸੀ ਵੀਰ ਜਿਸ ਦਿਨ ਅਸੀਂ ਗਏ ਏਡੀਆਂ ਏਡੀਆਂ ਲੰਬੀਆਂ ਜੱਟਾਂ ਸੀ ਇਹਦੇ ਤੇ ਮੰਨ ਲਓ ਕੱਪੜੇ ਦੇ ਇਕੱਲੀ ਟੀ ਸ਼ਰਟ ਪਾਈ ਹੋਈ ਸੀ ਥੱਲੇ ਦੀ ਕੁਛ ਨਹੀਂ ਸੀ ਪਾਇਆ ਥੱਲੇ ਲੱਤਾਂ ਤੇ ਪੱਟਾਂ ਤੇ ਜ਼ਖਮ ਹੋਏ ਪਏ ਸੀ ਜਿਵੇਂ ਕੱਚ ਕੁੱਚ ਵੱਜੀ ਜਾਂਦਾ ਸੀ ਉਵੇਂ ਵਿੱਚ ਕੂੜੇ ਦੇ ਵਿੱਚ ਤਾਂ ਪਿਆ ਰਹਿੰਦਾ ਸੀ ਤੇ ਹੁਣ ਅੱਜ ਪਹਿਲੀ ਵਾਰ ਬੋਲਿਆ ਵਾ ਗੁਰੂ ਕਿਰਪਾ ਕਰਨ ਤੇ ਚਲੋ ਅੱਗੋਂ ਜੀਵਨ ਚੰਗਾ ਹੋਵੇ ਹੈ ਨਾ ਤੇ ਇਹ ਇੰਨੀਆਂ ਕੁ ਤੁਹਾਡੇ ਨਾਲ ਜਾਣਕਾਰੀਆਂ ਸੀਗੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਅਰਦਾਸ ਕਰਿਓ ਜਲਦੀ ਜਲਦੀ ਬਿਲਡਿੰਗ ਦਾ ਕੰਮ ਕੰਪਲੀਟ ਹੋਵੇ ਸਰੀਏ ਦੀ ਜ਼ਰੂਰਤ ਆ ਸਰੀਏ 'ਚ ਜ਼ਰੂਰ ਯੋਗਦਾਨ ਪਾਵੋ ਕਿਉਂਕਿ ਸਰੀਆ ਬਹੁਤ ਗਿਣਤੀ 'ਚ ਲੱਗ ਰਿਹਾ ਬਹੁਤ ਜ਼ਿਆਦਾ ਅਨਲਿਮਿਟਡ ਹੀ ਅਤੇ ਸਰੀਆ ਉਹਨਾਂ ਸਭ ਤੋਂ ਪੂਰਾ ਨਹੀਂ ਹੋ ਰਿਹਾ ਰੇਤਾ ਬਜਰੀ ਤਾਂ ਚਲੋ ਲੋੜ ਮੁਤਾਬਕ ਆ ਜਾਂਦੀ ਅਸੀਂ ਵੀ ਥੋੜ੍ਹੀ ਬਹੁਤੀ ਮੰਗਾ ਲੈਂਦੇ ਹਾਂ ਪਰ ਸਰੀਆ ਬਹੁਤ ਕੋਸਟਲੀ ਵੀ ਆ ਜੇ ਕੋਈ ਭੈਣ ਭਰਾ ਸਰੀਏ 'ਚ ਮਦਦ ਕਰ ਸਕਦਾ ਤਾਂ ਜ਼ਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ